नमस्कार दोस्तों, मैं थोड़ा दोस्त मनु मूर्ति। अपना जिहड़ा जनरल साइंस का सिलेबस है, इसनों आप टॉपिक वाइज क्लीयर कर रहे हैं। तो सारे इस जुड़े भी टॉपिक्स ने उन्होंने रिलेटेड इंपोर्टेंट एमसीक्यू के क्वेश्चन मैं तुम्हें कई वीडियो थ्रू प्रोवाइड भी करवा दिए हैं। एंड दोस्तों, सिलेबस में जो आप टॉपिक वाइज देखिए तो एग्जाम क्वेश्चन साइंस के सिलेबस में सब तो पहला इनवायरमेंट के टॉपिक आपको देखने को मिलते हैं। तो इनवायरमेंट के कम तो कम 150 एमसीक्यू मैं ऑलरेडी तुम्हें प्रोवाइड करवा चुके हैं। जो तुम वो वीडियो नहीं देखी तो वीडियो के एंड में तुम्हें उस वीडियो का लिंक मिल जाएगा, उत्थे जाके तुम चैक कर सकते हो। जिन्हें भी इनवायरमेंट के इंपोर्टेंट एमसीक्यू से वो मैं कवर कर दिए ने। तो हूँ आप लाइफ ऑफ साइंस के टॉपिक पर आ गए। हूँ इसकी ये फर्स्ट क्लास है। एंड जिन्हें भी प्रीवियस एग्जाम क्वेश्चन पूछे ने ज उन्होंने रिलेट करते हैं वह क्वेश्चन मैं अपनी वीडियो थ्रू तुम्हें प्रोवाइड करवा रहा। ज़्यादा टाइम वेस्ट ना करते, आप साइंस का जो एक टॉपिक है लाइफ ऑफ साइंस के इंपोर्टेंट एमसीक्यू आप कवर कर लेने। ओके दोस्तों, क्वेश्चन नंबर एक की गल करिए, जीव विज्ञान यानी बायोलॉजी के पिता वजो किसू जाने जाता है? तो अरस्तू या एरिस्टोटल आप बायोलॉजी का फादर कहते हैं, फादर ऑफ बायोलॉजी। तो एग्जाम तुम्हें अरस्तू ऑप्शन अरस्तू भी देखने को मिल सकता ज एरिस्टोटल भी मिल सकता। दोस्तों कन्फ्यूज ना हो, एरिस्टोटल का मतलब ही अरस्तू होंगे, तो एक ही नेम है, ये अलग अलग नेम नहीं है। दोस्तों क्वेश्चन नंबर टू की गल कर लिए, मनुखी शरीर में सब तो लंबा सैल केड़ा होंगे? तो न्यूरोन नामक सैल होंगे जो मनुखी शरीर में सब तो लंबा सैल होंगे। क्वेश्चन नंबर तीन की गल करिए, जीव के अध्ययन यानी एक्सोबायोलॉजी की स्टडी में डैश किया जाता है? तो बाहरी ग्रह और स्पेस में जीवन की जो अध्ययन करते हैं उन्होंने एक्सोबायोलॉजी की स्टडी किया जाता है। क्वेश्चन नंबर फोर की गल करिए दोस्तों, टिशू के अध्ययन में की किया जाता है? तो हिस्टोलॉजी टिशू के अध्ययन में किया जाता है। एक क्वेश्चन नंबर फाइव की गल करिए दोस्तों, जीनोम की है? जीनोम दोस्तों एक जीव विच परमाणु डीएनए का पूरा समूह है। दोस्तों अगे चलने तो पहले एक छोटी जी इनफॉरमेशन होर थोड़े लिए, जो तुम पोल्ट्री कंप्यूटर एंड साइंस के इंपोर्टेंट क्वेश्चन की पीडीएफ फाइल में खरीदना चाहते हो तो यही मेरा इंस्टाग्राम आईडी नंबर है, इससे मैं फॉलो करके मेरे नाल गल करके यह इंपोर्टेंट पीडीएफ फाइल में तुम परचेज कर सकते हो। इस पी डी एफ फाइल में दोस्तों प्रीवियस एग्जाम पूछे हुए क्वेश्चन को इनकलूड किया गया है। एंड उन्होंने क्वेश्चन के रिलेटड जो भी क्वेश्चन बनते हैं वो सारे इस पी डी एफ फाइल में इनकलूड किए गए हैं। तो करके इन फ्यूचर पंजाब गवर्नमेंट के आने वाले हर एग्जाम काफ़ी इंपोर्टेंट पी डी एफ फाइल यह होने वाली है। जो तुम एग्जाम की तैयारी परफेक्ट करना चाहते हो तो इस पी डी एफ फाइल में जरूर बाय कर लियो। दोस्तों नैक्सट क्वेश्चन की गल करिए, सैल का कौन हिस्सा सैल का पावर हाउस कहलाता है? तो माइटोकोंड्रिया जो सैल का पावर हाउस कहा जाता है। तो क्वेश्चन नंबर सत्त की गल करिए दोस्तों, हीमोग्लोबिन एक डैश है तो एक प्रोटीन होंगे? तो दोस्तों हीमोग्लोबिन शरीर में कितने पाया जाता है? यह सवाल थोड़े लिए है, इसका कमेंट में तुम आंसर देना। तो मैं भी दस दौ कि हीमोग्लोबिन आखिर बॉडी में कितने होंगे। ओके दोस्तों नैक्सट क्वेश्चन की गल करिए, खून में कौन पदार्थ पाया जाता है जो कि जमण में सहायता करता है? खून के जमण में जो अहम भूमिका निभाती है वह फाइब्रोनोजन होंगे, तो एक विटामिन भी होंगे जो भी काफ़ी हद तक इसका हेल्प करता है ताकि खून रोकया जा सके या खून जमाया जा सके। दोस्तों खून जमण तो भाव जो अपने कोई सट्ट बज जाती है तो तुम देखोगे कुछ दिनों बाद उससे एक पापड़ी जी या एक परत जी जम जाती है, उस जिथे अपने सट्ट बजी है उस उपर एक पापड़ी जी या एक परत जी बन जाती है। तो यह क्यों होंगे? यह अपनी बॉडी में फाइब्रोनोजन के कारण ही यह जो पापड़ी जी जमती है, यह खून जमण में मदद करती है। तो क्वेश्चन नंबर नाइन की गल करिए, मनुखी चमड़ी का रंग किस द्वारा पैदा होंगे? तो मिलानिन द्वारा चमड़ी का रंग सैट होंगे। तो क्वेश्चन नंबर टेन की गल करिए दोस्तों, विटामिन सी किसन कहा जाता है? साइंटिस्ट नाम है जोड़ा आइसकोरबिक एसिड विटामिन सी कहा जाता है। एंड क्वेश्चन नंबर इलेवन की गल करिए दोस्तों, किसान पहली जेनेटिक पदार्थ यानी जेनेटिक मटीरियल वजो पछाया गया से? तो आर एन ए दोस्तों पहली जेनेटिक मटीरियल वजो पछाणा गया से साइंस में। तो आर एन का फुल नाम क्यों होंगे? ये तुम गूगल से सर्च करो तो पता लग जूगा। उस तो बाद वीडियो में कमेंट कर दो ताकि मैं भी पता लग जाए कि आर एन ए का फुल नाम की होंगे। तो क्वेश्चन नंबर इलेवन की गल करिए दोस्तों, कि अंग मादी कुख वजो जाना जाता है? तो बच्चेदानी मादी कुख वजो आप जानते हैं, तो इसमें इंग्लिश में यूट्रस कह दें। तो एग्जाम तुम यूट्रस या बच्चेदानी इन दोनों में कोई भी ऑप्शन आ सकता है, तो करके याद रखो काफ़ी इंपोर्टेंट क्वेश्चन है दोस्तों, यूट्रस जिसका सही आंसर होगा। तो क्वेश्चन नंबर थर्टीन की गल करिए दोस्तों, हेठ लिखे कि बेकर के खमीर वजो जाना जाता है? सैक्रोमाइसिस सर्वेसिया एक खमीर होंगी दोस्तों, तो इसमें बेकर की खमीर के वजो जाना जाता है। तो क्वेश्चन नंबर फोर्टीन की गल करिए दोस्तों, मनुखी सैल में किन्ने जोड़े क्रोमोजोम होंगे ने? तो 23 जोड़े क्रोमोजोम होंगे ने दोस्तों मनुखी सैल में।
ਅਤੇ ਕੁਸ਼ਚਨ ਨੰਬਰ 15 ਦੀ ਗੱਲ ਕਰੀਏ ਦੋਸਤੋ, ਸਾਡੀ ਹੱਡੀਆਂ ਅਤੇ ਦੰਦ ਆਮ ਤੌਰ 'ਤੇ ਡੈਸ਼ ਦੇ ਬਣੇ ਹੁੰਦੇ ਨੇ, ਤਾਂ ਟ੍ਰਾਈ ਕੈਲਸ਼ੀਅਮ ਫਾਸਫੇਟ ਦੇ ਆਪਣੀ ਹੱਡੀਆਂ ਅਤੇ ਦੰਦ ਬਣੇ ਹੁੰਦੇ ਨੇ। ਓਕੇ ਦੋਸਤੋ, ਉਮੀਦ ਹੈ ਤੁਹਾਨੂੰ ਯੂਟਿਊਬ 'ਤੇ ਵਧੀਆ ਸਮਝ 'ਚ ਆ ਜਾਂਦੀ ਹੋਵੇਗੀ, ਬਟ ਕੁਝ ਕੈਂਡੀਡੇਟ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਬੁੱਕਸ ਵਿੱਚੋਂ ਹੀ ਪੜ੍ਹਨਾ ਪਸੰਦ ਹੁੰਦਾ ਹੈ, ਅਤੇ ਇਹ ਬਿਲਕੁਲ ਸਹੀ ਆਦਤ ਹੈ ਕਿਉਂਕਿ ਮੇਨ ਮਟੀਰੀਅਲ ਹੁੰਦਾ ਜੋ ਸਟੱਡੀ ਦਾ, ਉਹ ਬੁੱਕਸ ਵਿੱਚੋਂ ਹੀ ਰੀਡ ਕਰਨਾ ਚਾਹੀਦਾ ਹੈ। ਮੈਂ ਵੀ ਪਹਿਲਾਂ ਇਹ ਪ੍ਰੀਵੀਅਸ ਕੁਐਸਚਨਸ ਔਨਲਾਈਨ ਚੈੱਕ ਕਰਦਾ ਹੁੰਦਾ ਕਿਹੜੇ ਕਿਹੜੇ ਆਏ ਹੋਏ ਨੇ, ਅਤੇ ਉਹਨੂੰ ਫਿਰ ਕਾਪੀ 'ਤੇ ਨੋਟ ਕਰਦਾ ਹੁੰਦਾ, ਫਿਰ ਬੁੱਕ ਵਿੱਚ ਮੈਚ ਕਰਦਾ ਹੁੰਦਾ, ਅਤੇ ਫਿਰ ਇੱਕ ਤੁਹਾਨੂੰ ਵੀਡੀਓ ਪ੍ਰੋਵਾਈਡ ਕਰਵਾ ਦਿੰਦਾ। ਹੁਣ ਜੇ ਤੁਸੀਂ ਡਾਇਰੈਕਟ ਹੀ ਬੁੱਕ ਵਿੱਚੋਂ ਰੀਡ ਕਰਨਾ ਚਾਹੁੰਦੇ ਹੋ ਤਾਂ ਲੇਟੈਸਟ ਐਡੀਸ਼ਨ ਬੁੱਕ ਦਾ ਲਿੰਕ ਮੈਂ ਆਲਰੇਡੀ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਪਾ ਦਿੱਤਾ ਹੈ, ਜਿਸ ਵਿੱਚੋਂ ਮੈਂ ਵੀ ਖੁਦ ਰੀਡ ਕਰਦਾ ਹੁੰਦਾ। ਤਾਂ ਕਰਕੇ ਜੇ ਸਾਇੰਸ ਦੀ ਬੁੱਕ ਤੁਸੀਂ ਖਰੀਦਣਾ ਹੀ ਚਾਹੁੰਦੇ ਹੋ ਤਾਂ ਉਸਦਾ ਲਿੰਕ ਮੈਂ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ, ਚੁੱਪਚਾਪ ਉਹ ਬੁੱਕ ਖਰੀਦ ਲਓ। ਧਿਆਨ ਰੱਖਿਓ, ਸੇਮ ਬੁੱਕ ਤੁਸੀਂ ਖਰੀਦਣੀ ਹੈ ਕਿਉਂਕਿ ਇਹ ਲੇਟੈਸਟ ਐਡੀਸ਼ਨ ਬੁੱਕ ਹੈ, ਇਹ ਤੁਹਾਨੂੰ ਇਹ ਮਾਰਕੀਟ ਵਿੱਚੋਂ ਬੁੱਕ ਨਾ ਮਿਲੇ, ਇਸ ਕਰਕੇ ਤੁਸੀਂ ਐਮਾਜ਼ੋਨ ਤੋਂ ਔਨਲਾਈਨ ਖਰੀਦ ਸਕਦੇ ਹੋ ਅਤੇ ਮਾਰਕੀਟ ਨਾਲੋਂ ਘੱਟ ਰੇਟ 'ਤੇ ਤੁਹਾਨੂੰ ਐਮਾਜ਼ਾਨ 'ਤੇ ਇਹ ਬੁੱਕ ਮਿਲ ਜਾਵੇਗੀ। ਓਕੇ ਦੋਸਤੋ, ਜੇ ਬੁੱਕ ਵਿੱਚੋਂ ਪੜ੍ਹਨ ਦੀ ਇੱਛੁਕ ਹੋ ਤੁਸੀਂ ਤਾਂ ਲਿੰਕ ਵੀਡੀਓ ਦਾ ਡਿਸਕ੍ਰਿਪਸ਼ਨ ਵਿੱਚ ਜਾ ਕੇ ਬੁੱਕ ਨੂੰ ਚੈੱਕ ਕਰ ਲਿਓ। ਅਤੇ ਕੁਸ਼ਚਨ ਨੰਬਰ 16 ਦੀ ਗੱਲ ਕਰ ਲਈਏ ਹੁਣ, ਖੂਨ ਦਾ ਪੀਐਚ ਮੁੱਲ ਕੀ ਹੁੰਦਾ ਹੈ? ਤਾਂ 7.4 ਪੀਐਚ ਖੂਨ ਦਾ ਹੁੰਦਾ ਹੈ। ਦੋਸਤੋ, ਇਹ ਕਾਫੀ ਇੰਪੋਰਟੈਂਟ ਕੁਐਸਚਨ ਹੈ ਕਿਉਂਕਿ ਕਾਫੀ ਪ੍ਰੀਵੀਅਸ ਐਗਜ਼ਾਮ ਵਿੱਚ ਇਹ ਕੁਐਸਚਨ ਮੈਂ ਨੋਟਿਸ ਕੀਤਾ ਹੈ, ਅਤੇ ਤੁਹਾਡੇ ਤੋਂ ਕੁਝ ਵੀ ਪੁੱਛਿਆ ਜਾ ਸਕਦਾ ਹੈ ਕਿ ਦੁੱਧ ਦਾ ਪੀਐਚ ਮੁੱਲ ਕੀ ਹੁੰਦਾ ਹੈ, ਜਿਵੇਂ ਸਾਲਟ ਦਾ ਯਾਨੀ ਨਮਕ ਦਾ ਪੀਐਚ ਮੁੱਲ ਕੀ ਹੁੰਦਾ ਹੈ। ਪਿਛਲੀ ਵਾਰ ਗਰੁੱਪ ਡੀ ਦੇ ਐਗਜ਼ਾਮ ਵਿੱਚ ਇੱਕ ਕੁਐਸਚਨ ਇਸ ਟਾਈਪ ਦਾ ਦੇਖਣ ਨੂੰ ਮਿਲਿਆ ਸੀ ਕਿ ਜੋ ਆਪਣਾ ਪੇਸ਼ਾਬ ਹੁੰਦਾ ਹੈ, ਯੂਰੀਨ ਦਾ ਪੀਐਚ ਲੈਵਲ ਕੀ ਹੁੰਦਾ ਹੈ। ਤਾਂ ਹੁਣ ਮੇਰੇ ਮਾਇੰਡ 'ਚ ਕੀ ਗੱਲ ਆ ਰਹੀ ਹੈ ਕਿ ਪੀਐਚ ਲੈਵਲ 'ਤੇ ਤੁਹਾਨੂੰ ਇੱਕ ਅਲੱਗ ਵੀਡੀਓ ਪ੍ਰੋਵਾਈਡ ਕਰਾਵਾਂ, ਜਿਸ ਨਾਲ ਸਾਰੇ ਜੋ ਵੀ ਪ੍ਰੋਡਕਟ ਨੇ, ਜੋ ਵੀ ਮਟੀਰੀਅਲ ਦੇ ਪੀਐਚ ਲੈਵਲ ਰਿਲੇਟਡ ਕੁਐਸਚਨ ਪੁੱਛੇ ਜਾਂਦੇ ਨੇ ਉਹ ਇੱਕ ਵੀਡੀਓ ਵਿੱਚ ਹੀ ਕਲੀਅਰ ਹੋ ਜਾਵੇ। ਤਾਂ ਵੀਡੀਓ ਵਿੱਚ ਕਮੈਂਟ ਕਰ ਦਿਓ ਜੇ ਤੁਸੀਂ ਪੀਐਚ ਲੈਵਲ 'ਤੇ ਇੱਕ ਵੀਡੀਓ ਚਾਹੁੰਦੇ ਹੋ, ਤਾਂ ਮੈਂ ਨੈਕਸਟ ਪਾਰਟ ਆ ਜਿਹੜਾ ਉਹ ਤੁਹਾਨੂੰ ਪ੍ਰੋਵਾਈਡ ਕਰਵਾ ਦੇਵਾਂਗਾ। ਓਕੇ ਦੋਸਤੋ, ਕੁਐਸਚਨ ਨੰਬਰ 17 ਦੀ ਗੱਲ ਕਰ ਲਈਏ ਦੋਸਤੋ, ਤਾਂ ਖੂਨ ਵਿੱਚ ਕਿਹੜੀ ਖੰਡ ਕਾਫੀ ਮਾਤਰਾ ਵਿੱਚ ਹੁੰਦੀ ਹੈ? ਤਾਂ ਗਲੂਕੋਜ਼, ਸਭ ਨੂੰ ਪਤਾ ਦੋਸਤੋ ਗਲੂਕੋਜ਼ ਜਿਹੜੀ ਆਪਣੇ ਖੂਨ ਵਿੱਚ ਸਭ ਤੋਂ ਜ਼ਿਆਦਾ ਮਾਤਰਾ ਵਿੱਚ ਹੁੰਦੀ ਹੈ। ਅਤੇ ਕੁਐਸਚਨ ਨੰਬਰ 18 ਦੀ ਗੱਲ ਕਰੀਏ, ਕਿਹੜਾ ਵਿਟਾਮਿਨ ਖੂਨ ਦੇ ਜੰਮਣ ਵਿੱਚ ਮਦਦ ਕਰਦਾ? ਤਾਂ ਦੋਸਤੋ, ਵਿਟਾਮਿਨ ਕੇ ਫਾਈਬਰੋਨੋਜਨ ਦੀ ਮਦਦ ਨਾਲ ਖੂਨ ਦੇ ਜੰਮਣ ਵਿੱਚ ਮਦਦ ਕਰਦਾ ਹੈ। ਤਾਂ ਕੁਐਸਚਨ ਨੰਬਰ 19 ਦੀ ਗੱਲ ਕਰੀਏ ਦੋਸਤੋ, ਕਿਡਨੀ ਦਾ ਅਲਟਰ ਫਿਲਟਰਨ ਯੂਨਿਟ ਨੂੰ ਡੈਸ਼ ਦੇ ਤੌਰ 'ਤੇ ਵੀ ਜਾਣਿਆ ਜਾਂਦਾ ਹੈ, ਤਾਂ ਨੈਫੋਨ ਦੇ ਤੌਰ 'ਤੇ ਵੀ ਅਲਟਰ ਫਿਲਟਰ ਯੂਨਿਟ ਨੂੰ ਜਾਣਿਆ ਜਾਂਦਾ ਹੈ। ਕਿਡਨੀ ਦੇ ਜਿਹੜੇ ਵੀ ਹੁੰਦੇ ਨੇ ਅਲਟਰ ਫਿਲਟਰ ਯੂਨਿਟ, ਉਸਨੂੰ ਨੈਫਰੋਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਕੁਐਸਚਨ ਨੰਬਰ 20 ਦੀ ਗੱਲ ਕਰ ਲਈਏ ਦੋਸਤੋ, VCG ਟੀਕਾਕਰਨ ਟੀਕਾ ਲਗਾਇਆ ਜਾਂਦਾ ਹੈ ਤਾਂ ਕਿ ਡੈਸ਼ ਦੀ ਬਿਮਾਰੀ ਤੋਂ ਛੁਟਕਾਰਾ ਪ੍ਰਾਪਤ ਹੋ ਸਕੇ? ਤਾਂ ਤਪਦਿਕ ਦੀ ਬਿਮਾਰੀ ਤੋਂ ਛੁਟਕਾਰਾ ਲੈਣ ਲਈ VCG ਦਾ ਟੀਕਾ ਲਗਾਇਆ ਜਾਂਦਾ ਹੈ। ਅਤੇ ਕੁਐਸਚਨ ਨੰਬਰ 21 ਦੀ ਗੱਲ ਕਰੀਏ ਦੋਸਤੋ, VCG ਦਾ ਪੂਰਾ ਰੂਪ ਕੀ ਹੈ? ਬੈਕਲੀਅਸ ਸਲਾਮੇਟ ਜੁਰਾਇਨ ਇਸ ਦਾ ਪੂਰਾ ਨਾਮ ਆਫ VCG। ਅਤੇ ਕੁਐਸਚਨ ਨੰਬਰ 22 ਦੀ ਗੱਲ ਕਰੀਏ ਦੋਸਤੋ, ਮਨੁੱਖ ਦੇ ਲਾਰ ਵਿੱਚ ਮੌਜੂਦ ਪਾਚਕ ਦਾ ਨਾਮ ਕੀ ਹੁੰਦਾ? ਤਾਂ ਐਮੀਲੇਜ਼ ਮਨੁੱਖ ਦੇ ਲਾਰ ਵਿੱਚ ਮੌਜੂਦ ਹੁੰਦਾ ਹੈ। ਇਸ ਦੀ ਮਦਦ ਨਾਲ ਦੋਸਤੋ ਭੋਜਨ ਆਪਣੇ ਪੇਟ ਵਿੱਚ ਈਜ਼ੀ ਨਾਲ ਤਿਲਕ ਕੇ ਚਲਾ ਜਾਂਦਾ ਹੈ, ਅਤੇ ਇਹ ਜਿਹੜਾ ਪਾਚਕ ਹੁੰਦਾ ਇਹ ਭੋਜਨ ਨੂੰ ਪਚਾਉਣ ਵਿੱਚ ਵੀ ਕਾਫੀ ਮਦਦ ਕਰਦਾ ਹੈ। ਕੁਐਸਚਨ ਨੰਬਰ 23 ਦੀ ਗੱਲ ਕਰੀਏ ਦੋਸਤੋ, ਕਿਹੜਾ ਵਿਟਾਮਿਨ ਸਾਡੇ ਸਰੀਰ ਵਿੱਚ ਆਸਾਨੀ ਨਾਲ ਨਿਰਮਿਤ ਹੁੰਦਾ ਹੈ? ਤਾਂ ਵਿਟਾਮਿਨ ਡੀ, ਜੋ ਆਪਣੇ ਸਰੀਰ ਵਿੱਚ ਆਸਾਨੀ ਨਾਲ ਨਿਰਮਿਤ ਹੋ ਜਾਂਦਾ ਹੈ। ਅਤੇ ਕੁਐਸਚਨ ਨੰਬਰ 24 ਦੀ ਗੱਲ ਕਰੀਏ ਦੋਸਤੋ, ਕਿਹੜਾ ਖਣਿਜ ਖੂਨ ਵਿੱਚ ਆਕਸੀਜਨ ਜਜ਼ਬ ਕਰਨ ਵਿੱਚ ਸਹਾਇਤਾ ਕਰਦਾ ਹੈ? ਤਾਂ ਆਇਰਨ ਖਣਿਜ ਹੈ ਜੋ ਆਕਸੀਜਨ ਨੂੰ ਖੂਨ ਵਿੱਚ ਮਿਲਾਉਣ ਵਿੱਚ ਹੈਲਪ ਕਰਦਾ ਹੈ। ਅਤੇ ਕੁਐਸਚਨ ਨੰਬਰ 25 ਦੀ ਗੱਲ ਕਰੀਏ ਦੋਸਤੋ, ਮਨੁੱਖ ਦਾ ਆਮ ਬਲੱਡ ਪ੍ਰੈਸ਼ਰ ਡੈਸ਼ ਹੁੰਦਾ ਹੈ? ਤਾਂ 120/80 mmHg ਮਨੁੱਖ ਦਾ ਬਲੱਡ ਪ੍ਰੈਸ਼ਰ ਨੋਰਮਲ ਹੁੰਦਾ ਹੈ। ਅਤੇ ਕੁਐਸਚਨ ਨੰਬਰ 26 ਦੀ ਗੱਲ ਕਰੀਏ ਦੋਸਤੋ, ਮਨੁੱਖ ਦੇ ਸਰੀਰ ਦਾ ਸਭ ਤੋਂ ਵੱਡਾ ਅੰਗ ਕਿਹੜਾ ਹੈ? ਤਾਂ ਚਮੜੀ ਜਾਂ ਸਕਿਨ ਮਨੁੱਖੀ ਸਰੀਰ ਦਾ ਸਭ ਤੋਂ ਵੱਡਾ ਅੰਗ ਹੁੰਦੇ ਨੇ। ਅਤੇ ਕੁਐਸਚਨ ਨੰਬਰ 27 ਦੀ ਗੱਲ ਕਰੀਏ ਦੋਸਤੋ, ਕਿਸ ਨੂੰ ਵੋਇਸ ਬਾਕਸ ਵਜੋਂ ਵੀ ਜਾਣਿਆ ਜਾਂਦਾ ਹੈ? ਤਾਂ ਲੈਰੀਨੈਕਸ ਨੂੰ ਵੋਇਸ ਬਾਕਸ ਕਿਹਾ ਜਾਂਦਾ, ਇਹ ਆਪਣੇ ਗਲੇ ਵਿੱਚ ਹੁੰਦੀ ਹੈ ਜਿਸ ਦੀ ਮਦਦ ਨਾਲ ਆਪਾਂ ਬੋਲ ਸਕਦੇ ਹਾਂ। ਅਤੇ ਕੁਐਸਚਨ ਨੰਬਰ 28 ਦੀ ਗੱਲ ਕਰੀਏ ਦੋਸਤੋ, ਮਨੁੱਖੀ ਸਰੀਰ ਵਿੱਚ ਸਭ ਤੋਂ ਵੱਡੀ ਗਲੈਡ ਗ੍ਰੰਥੀ ਡੈਸ਼ ਹੈ? ਤਾਂ ਜਿਗਰ ਮਨੁੱਖੀ ਸਰੀਰ ਦੀ ਸਭ ਤੋਂ ਵੱਡੀ ਗ੍ਰੰਥੀ ਹੁੰਦੀ ਹੈ। ਓਕੇ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ, ਇਨਸੂਲੀਨ ਇੱਕ ਹਾਰਮੋਨ ਹੈ ਅਤੇ ਡੈਸ਼ ਨਾਲ ਸੰਬੰਧਿਤ ਹੈ? ਤਾਂ ਪਾਚਕ ਨਾਲ ਸੰਬੰਧਿਤ ਹੈ ਇਨਸੂਲੀਨ। ਅਤੇ ਕੁਐਸਚਨ ਨੰਬਰ 30 ਦੀ ਗੱਲ ਕਰੀਏ ਦੋਸਤੋ, ਪੈਨਸਲੀਨ ਡੈਸ਼ ਨਾਲ ਸੰਬੰਧਿਤ ਹੈ? ਤਾਂ ਉੱਲੀ ਇਹ ਫੰਗਸ ਹੁੰਦੀ ਹੈ ਦੋਸਤੋ, ਇੱਕ ਪੈਨਸਲੀਨ ਹੁੰਦੀ ਹੈ ਜੋ, ਤਾਂ ਇਸ ਨਾਲ ਇਹ ਸੰਬੰਧਿਤ ਹੁੰਦੀ ਹੈ। ਅਤੇ ਕੁਐਸਚਨ ਨੰਬਰ 31 ਦੀ ਗੱਲ ਕਰੀਏ ਦੋਸਤੋ, ਵੁਮਾਨ ਕੈਪਸੂਲ ਡੈਸ਼ ਵਿੱਚ ਮੌਜੂਦ ਹੁੰਦਾ ਹੈ? ਤਾਂ ਗੁਰਦਿਆਂ ਵਿੱਚ ਇਹ ਕੈਪਸੂਲ ਮੌਜੂਦ ਹੁੰਦਾ, ਮਤਲਬ ਕੈਪਸੂਲ ਦੇ ਰੂਪ ਦਾ ਇੱਕ ਪਾਰਟ ਹੁੰਦਾ ਇਹ ਆਪਣੇ ਗੁਰਦਿਆਂ ਵਿੱਚ। ਅਤੇ ਕੁਐਸਚਨ ਨੰਬਰ 32 ਦੀ ਗੱਲ ਕਰੀਏ ਦੋਸਤੋ, ਕਿਹੜੇ ਵਿਟਾਮਿਨ ਨੂੰ ਹਾਰਮੋਨ ਵੀ ਮੰਨਿਆ ਜਾਂਦਾ ਹੈ? ਤਾਂ ਵਿਟਾਮਿਨ ਡੀ ਨੂੰ ਹਾਰਮੋਨ ਵੀ ਮੰਨਿਆ ਜਾਂਦਾ ਹੈ। ਅਤੇ ਕੁਐਸਚਨ ਨੰਬਰ 33 ਦੀ ਗੱਲ ਕਰੀਏ, ਸਭ ਤੋਂ ਮਿੱਠੀ ਖੰਡ ਕਿਹੜੀ ਹੈ? ਤਾਂ ਫੈਕਟਰੋਜ਼
ਗਲੂਕੋਜ਼ ਯਾਨੀ ਖੰਡ ਹੁੰਦੀ ਹੈ ਤਾਂ ਇਹ ਫਰੂਟਾਂ ਤੋਂ ਫਰੂਟਸ ਤੋਂ ਆਪਾਂ ਨੂੰ ਪ੍ਰਾਪਤ ਹੁੰਦੀ ਹੈ ਤਾਂ ਇਹ ਸਭ ਤੋਂ ਮਿੱਠੀ ਖੰਡ ਇਸ ਨੂੰ ਮੰਨਿਆ ਜਾਂਦਾ ਹੈ। ਅਤੇ ਕੁਸ਼ਚਨ ਨੰਬਰ 34 ਦੀ ਗੱਲ ਕਰੀਏ, ਇੱਕ ਮਧੂਮੱਖੀ ਇੱਕ ਐਸਿਡ ਛੱਡਦੀ ਹੈ ਜਦੋਂ ਮਧੂਮੱਖੀ, ਤੁਸੀਂ ਤੁਹਾਡੇ ਵੀ ਲੜੀ ਹੋਵੇਗੀ, ਜੇ ਲੜੀ ਹੈ ਤਾਂ ਵੀਡੀਓ ਵਿੱਚ ਯੈਸ ਕਮੈਂਟ ਕਰ ਦਿਓ, ਅਤੇ ਮੇਰੇ ਵੀ ਲੜੀ ਹੈ ਤਾਂ ਬੜਾ ਦੁੱਖ ਕਰਦਾ ਹੈ ਨਾ। ਅਤੇ ਇੱਕ ਮਧੂਮੱਖੀ ਜਦੋਂ ਲੜਦੀ ਹੈ ਤਾਂ ਇੱਕ ਐਸਿਡ ਛੱਡਦੀ ਹੈ ਜਿਸ ਦੇ ਨਾਲ ਦਰਦ ਅਤੇ ਜਲਨ ਅਤੇ ਸੂਜਨ ਆ ਜਾਂਦੀ ਹੈ, ਤਾਂ ਉਸ ਐਸਿਡ ਦਾ ਨਾਮ ਕੀ ਹੁੰਦਾ ਦੋਸਤੋ? ਮਿਥੇਨੋਇਕ ਐਸਿਡ ਹੁੰਦਾ ਜੀ ਦੋਸਤੋ, ਮਧੂਮੱਖੀ ਦੇ ਡੰਕ ਵਿੱਚ। ਕੁਸ਼ਚਨ ਨੰਬਰ 35 ਦੀ ਗੱਲ ਕਰੀਏ, ਹੇਠ ਲਿਖਣ ਵਿੱਚੋਂ ਕਿਸ ਕੋਲ ਵੱਧ ਤੋਂ ਵੱਧ ਕਲੋਰੀਫਿਕ ਮੁੱਲ ਹੁੰਦਾ ਹੈ? ਤਾਂ ਚਰਬੀ ਵਿੱਚ ਸਭ ਤੋਂ ਜ਼ਿਆਦਾ ਕਲੋਰੀਫਿਕ ਵੈਲਿਊ ਹੁੰਦੀ ਹੈ। ਅਤੇ ਕੁਸ਼ਚਨ ਨੰਬਰ 36 ਦੀ ਗੱਲ ਕਰੀਏ ਦੋਸਤੋ, ਗੋਇਟਰ ਗਰਦਨ ਦਾ ਥਾਇਰਾਇਡ ਡੈਸ਼ ਦੀ ਘਾਟ ਕਾਰਨ ਹੁੰਦਾ ਦੋਸਤੋ? ਗਲੇ ਵਿੱਚ ਇੱਕ ਸੂਜਨ ਜੀ ਆ ਜਾਂਦੀ ਹੈ, ਇਹ ਥਾਇਰਾਇਡ ਹੁੰਦਾ ਗਰਦਨ ਦਾ, ਤਾਂ ਇਹ ਆਇਓਡੀਨ ਦੀ ਕਮੀ ਕਾਰਨ ਗਰਦਨ ਦਾ ਥਾਇਰਾਇਡ ਯਾਨੀ ਗੋਇਟਰ ਹੋ ਜਾਂਦਾ ਹੈ। ਅਤੇ ਕੁਸ਼ਚਨ ਨੰਬਰ 37 ਦੀ ਗੱਲ ਕਰੀਏ, ਦਵਾਈ ਦਾ ਪਿਤਾ ਯਾਨੀ ਫਾਦਰ ਆਫ ਮੈਡੀਸਨ ਵਜੋਂ ਕੌਣ ਜਾਣਿਆ ਜਾਂਦਾ ਹੈ? ਤਾਂ ਹਿਪੋਕ੍ਰੇਟਸ ਫਾਦਰ ਆਫ ਮੈਡੀਸਨ ਵਜੋਂ ਜਾਣਿਆ ਜਾਂਦਾ ਹੈ। ਓਕੇ ਦੋਸਤੋ, ਇਹ ਸੀ ਜਨਰਲ ਸਾਇੰਸ ਦੇ ਕੁਝ ਇੰਪੋਰਟੈਂਟ ਕੁਐਸਚਨ ਜਿਹੜੇ ਪ੍ਰੀਵੀਅਸ ਐਗਜ਼ਾਮ ਵਿੱਚ ਦੇਖਣ ਨੂੰ ਮਿਲੇ ਸੀ, ਅਤੇ ਇਸ ਵਾਰ ਵੀ ਤੁਹਾਨੂੰ ਐਗਜ਼ਾਮ ਵਿੱਚ ਦੇਖਣ ਨੂੰ ਇਹ ਮਿਲ ਸਕਦੇ ਨੇ। ਜੇ ਇਸ ਤਰ੍ਹਾਂ ਦੀ ਹੋਰ ਇਨਫੋਰਮੇਟਿਵ ਵੀਡੀਓਜ਼ ਤੁਹਾਨੂੰ ਚਾਹੀਦੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਕਰ ਲਓ ਅਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ।